ਇਸ ਤੋਂ ਪਹਿਲੇ ਤੁਸੀਂ ਆਪਣੀ ਗੱਡੀ ਦੇ ਪਿਸਟਨ ਰਿੰਗ ਰਿਪਲੇਸ ਕਰਾਓ, ਕਿਉਂਕਿ ਤੁਹਾਡੀ ਗੱਡੀ ਦਾ ਪਿੱਛੂ ਸਮੋਕ ਮਾਰਦੀ ਹੈ, ਬਹੁਤ ਸਾਰਾ ਨੀਲਾ ਸਮੋਕ। ਠੀਕ ਹੈ, ਜਾਂ ਤੁਹਾਨੂੰ ਆਏ ਦਿਨ ਇੰਜਨ ਆਇਲ ਪਾਉਣਾ ਪੈਂਦਾ ਗੱਡੀ ਦੇ ਇੰਜਨ ਦੇ ਵਿੱਚ, ਕਿਉਂਕਿ ਇੰਜਨ ਆਇਲ ਘਟ ਜਾਂਦਾ ਹੈ। ਠੀਕ ਹੈ, ਔਰ ਲੀਕ ਵੀ ਨਹੀਂ ਹੈ ਪਰ ਬਰਨ ਕਰ ਰਿਹਾ ਹੈ। ਅੱਜ ਮੈਂ ਤੁਹਾਨੂੰ ਇੱਕ ਐਸਾ ਸੋਲੂਸ਼ਨ ਦਿਆਂਗਾ ਕਿ ਇਸ ਤੋਂ ਪਹਿਲੇ ਤੁਸੀਂ ਗੱਡੀ ਦਾ ਇੰਜਨ ਓਵਰਆਲ ਕਰਾਓ ਜਾਂ ਰੀਬਿਲਡ ਕਰਾਓ ਜਾਂ ਪਿਸਟਨ ਰਿੰਗ ਨਵੇਂ ਪਵਾਓ, ਇੱਕ ਵਾਰੀ ਇਹਨੂੰ ਇਸਤੇਮਾਲ ਕਰੋ। ਇਹਨੂੰ ਕਹਿੰਦੇ ਆ ਰਿੰਗ ਸੀਲ ਸਮੋਕ ਰਿਪੇਅਰ। ਠੀਕ ਹੈ, ਵੇਖੋ ਕੀ ਲਿਖਿਆ, ਸਟਾਪਸ ਬਲੂ ਐਗਜ਼ੌਸਟ ਸਮੋਕ। ਠੀਕ ਹੈ, ਨੀਲੀ ਐਗਜ਼ੌਸਟ ਸਮੋਕ ਹੈ ਖਤਮ ਕਰਦਾ। ਸੀਲਾਂ ਖਰਾਬ ਹੋਣ, ਵੋਨ ਪਿਸਟਨ ਐਂਡ ਰਿੰਗਸ ਜੇ ਖਰਾਬ ਹੋਣ, ਉਹ ਰਿਡਿਊਸ ਆਇਲ ਬਰਨਿੰਗ। ਠੀਕ ਹੈ, ਤੇ ਜਦੋਂ ਵੀ ਤੁਸੀਂ ਇੰਜਨ ਆਇਲ ਚੇਂਜ ਕਰਨਾ ਉਹਦੇ ਵਿੱਚ ਤੁਸੀਂ ਐਡ ਟੂ ਇੰਜਨ ਆਇਲ ਐਨੀ ਟਾਈਮ। ਠੀਕ ਹੈ, ਇੱਕ ਥੋੜੀ ਜਿਹੀ ਜਗ੍ਹਾ ਤੁਸੀਂ ਛੱਡ ਦੇਣੀ ਹੈ, ਆਇਲ ਚੇਂਜ ਕਰਦੇ ਆ ਇਹਦੇ ਲਈ, ਔਰ ਕਿਸ ਤਰ੍ਹਾਂ ਇਹਨੂੰ ਪਾਉਣਾ ਉਹ ਮੈਂ ਤੁਹਾਨੂੰ ਦਿਖਾਉਂਦਾ। ਠੀਕ ਹੈ, hope this helps.